हाँ जी, सत श्री अकाल दोस्तों, मैं डॉक्टर हरमन जीरा। दोस्तों, अज असी कुछ जिहियां गल्लां बारे जाणांगे कि जिहड़ियां असी गलतियां करदे आ भोजन नूं बनाउण वेले, सो जिहदे करके साडी सेहत ते भी काफ़ी प्रभाव पैंदे आ ते सानूं कई परेशानियां भी हो सकदियां ऐ। ते जे असी इही गलतियां करदे रहिए तां असी कई पौष्टिक तत्तां तों वांझे भी रहि सकदे आ। सो आओ ये पूरी जानकारी नूं ध्यान नाल सुनियो ते अगे इस जानकारी नूं वध तों वध लोकां तक पहुँचाउण वास्ते इस वीडियो नूं शेयर जरूर करियो। दोस्तों, आओ वो खाण वालियां चीज़ां बारे जानते हैं जिन्हां नूं पकाउण वेले पकाउण दे गलत तरीके करके असी कुछ गलतियां करते हैं। पहला असी गल करते हैं टमाटरां दी। दोस्तों, टमाटरां नूं कहा जांदा वी सलाद विच असी कच्चा टमाटर खाने हैं, पर जे असी इहदे उल्टे नूं पका के खाने हैं तां इहदे जिहड़े विचले पौष्टिक तत्त आ इहदे विच इक लाइकोपीन नां दा अजिहा पदार्थ हुंदा, एंटीऑक्सीडेंट हुंदा, कि जदों असी टमाटर नूं पकाउने आ तां उहदी मात्रा होर वध हो जांदी आ, कह लो वी उह स्ट्रोंग हो जांदा, होर उहदा जिहड़ा कैमिकल स्ट्रक्चर आ लाइकोपीन दा उही चेंज हो जांदा, जिहदे करके उह साडियां अंतड़ियां 'च बहुत कह लो तेज़ी नाल अबजॉर्ब हुंदा, ज़्यादा मात्रा 'च अबजॉर्ब हुंदा है। सो टमाटर नूं कच्चा खाण दी बजाए हमेशा इहनूं पका के खाणा चाहीदा है तां जो इहदे विचला जिहड़ा लाइकोपीन आ उह सानूं वध तों वध साडियां अंतड़ियां उहनूं सोख सकण। ते दोस्तों, अगली जिहड़ी खाण वाली चीज़ आ जिहनूं खाण वेले असीं गलती करदे हाँ उह हैगी आ दही। दही नूं भी कदे भी सब्जियां दे विच पका के नहीं खाणा चाहीदा, क्योंकि दही विच जिहड़े चंगे बैक्टीरिया हुंदे साडी गट वास्ते, जिहड़े चंगे आ कह लो वी साडे गट दे अंदर इक फलोरा हुंदा चंगे बैक्टीरिया दा, चंगे कीटाणुआं दा, जिहड़े साडे भोजन नूं पचाउण विच साडी सहायता करदे आ। ते जे फलोरा खत्म हो जाए तां इहदे सिट्टे वजों कई बीमारियां पैदा हो जांदियां, जिवें IBS दी परेशानी होगी जां होर पाचन क्रिया नूं लै के होर कई परेशानियां खड़ियां हो जांदियां। सो दही सानूं रैगूलर बेसिस ते खाणी चाहीदी आ, पर जे असी दही नूं पकाउने आ सब्जी 'च पा के इहनूं गर्म करदे तां इह जिहड़े सारे बैक्टीरिया है जिहड़े चंगे बैक्टीरिया है मर जांदे आ। सो जिहदे करके दही दा जिहड़ा मेन जिहदे करके असी दही खाणी हुंदी आ उह सानूं जिहड़ा उहदा इफेक्ट आ उह मिल नहीं पाउंदा। सो दही नूं कदे भी सब्जी विच ना पका के खाओ, इहनूं इसे तरहां दही नूं बना के ਇਸੇ ਤਰ੍ਹਾਂ ਠੰਡਾ ਹੀ ਖਾਓ। ਅਤੇ ਦੋਸਤੋ, ਦਹੀਂ ਜਦੋਂ ਬਣਦੀ ਅਸੀਂ ਸਵੇਰੇ ਵੇਖਦੇ ਹਾਂ, ਰਾਤ ਨੂੰ ਜਦੋਂ ਬਣਾ ਕੇ ਛੱਡ ਦਿੰਦੇ ਤਾਂ ਸਵੇਰੇ ਜਦੋਂ ਬਰਤਨ ਦਾ ਢੱਕਣ ਉੱਪਰੋਂ ਖੋਲੀਦਾ ਤਾਂ ਦਹੀਂ ਦੇ ਉੱਪਰ ਪਾਣੀ ਇੱਕ ਆਇਆ ਹੁੰਦਾ। ਸੋ ਪਾਣੀ ਨੂੰ ਸਾਡੀ ਆਦਤ ਅਸੀਂ ਸੁੱਟ ਦਿੰਦੇ ਹਾਂ। ਦੋਸਤੋ, ਇਹ ਗਲਤੀ ਸਾਨੂੰ ਕਦੇ ਵੀ ਨਹੀਂ ਕਰਨੀ ਚਾਹੀਦੀ। ਉਸ ਪਾਣੀ ਦੇ ਵਿੱਚ ਬਹੁਤ ਸਾਰੇ ਪੌਸ਼ਟਿਕ ਤੱਤ ਹੁੰਦੇ, ਵੇ ਪ੍ਰੋਟੀਨ ਹੁੰਦਾ ਹੈ, ਜਿਹੜਾ ਅਸੀਂ ਸੁੱਟ ਕੇ ਬਹੁਤ ਵੱਡੀ ਗਲਤੀ ਕਰਦੇ ਹਾਂ। ਸੋ ਉਸ ਪਾਣੀ ਨੂੰ ਦਹੀਂ ਵਿੱਚ ਉਸੇ ਤਰ੍ਹਾਂ ਮਿਲਾ ਕੇ ਸਾਨੂੰ ਖਾਣਾ ਚਾਹੀਦਾ ਤਾਂ ਜੋ ਸਾਨੂੰ ਦਹੀਂ ਵਿਚਲੇ ਜਿਹੜੇ ਪੌਸ਼ਟਿਕ ਤੱਤ ਆ ਉਹ ਵਧੀਆ ਮਾਤਰਾ 'ਚ, ਕੈਲਸ਼ੀਅਮ ਹੁੰਦਾ ਹੈ, ਕਈ ਵਿਟਾਮਿਨਸ ਹੁੰਦੇ, ਖਣਿਜ ਹੁੰਦੇ, ਉਸੇ ਤਰ੍ਹਾਂ ਸਾਨੂੰ ਮਿਲ ਸਕਣ। ਅਤੇ ਦੋਸਤੋ, ਅਗਲੀ ਜਿਹੜੀ ਖਾਣ ਵਾਲੀ ਚੀਜ਼ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਤਾਂ ਜੋ ਸਾਨੂੰ ਇਸ ਤੋਂ ਬੈਨੀਫਿਟਸ ਜ਼ਿਆਦਾ ਮਿਲ ਸਕਣ, ਉਹ ਹੈਗਾ ਹੈ ਲਸਣ। ਦੋਸਤੋ, ਲਸਣ ਨੂੰ ਕਦੇ ਵੀ ਕੱਟ ਕੇ ਤੁਰੰਤ ਇਹਦਾ ਤੜਕਾ ਨਾ ਲਾਓ, ਜਾਂ ਖਾਣ ਵੇਲੇ ਜੋ ਜਦੋਂ ਵੀ ਅਸੀਂ ਇਹਨੂੰ ਵਰਤਣਾ ਹੈ ਤਾਂ ਲਸਣ ਨੂੰ ਬਰੀਕ ਬਰੀਕ ਕੱਟ ਕੇ ਘੱਟੋ ਘੱਟ 10 ਮਿੰਟ ਵਾਸਤੇ ਇਹਨੂੰ ਸਾਈਡ 'ਤੇ ਰੱਖ ਦਿਉ, ਕਿਉਂਕਿ ਇਹਦੇ ਨਾਲ ਕੀ ਹੁੰਦਾ ਹੈ, ਇਹਦੇ ਵਿਚਲਾ ਜਿਹੜਾ ਪਦਾਰਥ ਆ ਐਲੀਸਨ ਨਾਂ ਦਾ ਜਿਹੜਾ ਪਦਾਰਥ ਆ ਕੈਮੀਕਲ, ਉਹਦੀ ਮਾਤਰਾ ਹੋਰ ਵੱਧ ਹੋ ਜਾਂਦੀ, ਉਹ ਐਕਟਿਵ ਹੋ ਜਾਂਦਾ ਹੈ। ਸੋ ਜੇ ਅਸੀਂ ਤੁਰੰਤ ਹੀ ਇਹਨੂੰ ਖਾ ਲੈਂਦੇ ਤਾਂ ਐਲੀਸਨ ਓਨਾ ਸਾਡੇ ਸਰੀਰ 'ਚ ਅਸਰ ਨਹੀਂ ਕਰ ਪਾਉਂਦਾ, ਕਿਉਂਕਿ ਜਿੰਨੇ ਵੀ ਲਸਣ ਵਿਚਲੇ ਗੁਣ ਆ ਉਹ ਸਾਨੂੰ ਇਸੇ ਐਲੀਸਨ ਨਾਮ ਦੇ ਪਦਾਰਥ ਕਰਕੇ ਮਿਲਦੇ ਆ। ਸੋ ਲਸਣ ਨੂੰ ਜਦੋਂ ਵੀ ਤੁਸੀਂ ਸਬਜ਼ੀ ਵਿੱਚ ਵਰਤਣਾ ਹੈ ਇਹਨੂੰ ਘੱਟੋ ਘੱਟ 10-15 ਮਿੰਟ ਲਈ ਕੱਟ ਕੇ ਸਾਈਡ 'ਤੇ ਰੱਖ ਛੱਡੋ, ਤਾਂ ਜੋ ਇਹਦੇ ਵਿਚਲਾ ਜਿਹੜਾ ਐਲੀਸਨ ਨਾਂ ਦਾ ਪਦਾਰਥ ਆ ਜਿਹੜਾ ਸਾਨੂੰ ਲਾਭ ਦਿੰਦਾ ਸਾਡੀ ਸਿਹਤ ਲਈ, ਗੁਣਕਾਰੀ ਹੁੰਦਾ, ਉਸੇ ਤਰ੍ਹਾਂ ਰਹੇ ਅਤੇ ਸਾਨੂੰ ਜਿਹੜੇ ਇਹਦੇ ਵਿਚਲਾ ਕਹਿ ਲਓ ਬੈਨੀਫਿਟਸ ਆ ਜਿਹੜੇ ਐਲੀਸਨ ਤੋਂ ਹੋਣੇ ਆ ਉਹ ਸਹੀ ਤਰੀਕੇ ਨਾਲ ਸਾਨੂੰ ਹੋ ਪਾਉਣ। ਅਤੇ ਦੋਸਤੋ, ਹੋਰ ਜਿਹੜੀ ਗੱਲ ਖਾਸ ਕਰ ਮੈਂ ਵੇਖਿਆ ਵੀ ਜਿਹੜੇ ਲੋਕਾਂ ਨੇ ਪਤਲੇ ਹੋਣਾ ਹੁੰਦਾ ਉਹ ਘਿਓ ਦਾ ਬਿਲਕੁਲ ਜਿਹੜਾ ਸੇਵਨ ਆ ਉਹ ਛੱਡ ਦਿੰਦੇ ਆ। ਸੋ ਇਹਦੇ ਨਾਲ ਕੀ ਹੁੰਦਾ, ਇਹਦੇ ਨਾਲ ਇੱਕ ਬਹੁਤ ਵੱਡੀ ਕਹਿ ਲਓ ਹਾਨੀ ਹੋ ਰਹੀ ਆ ਸਾਨੂੰ ਭੋਜਨ 'ਚ, ਜਿਹੜੇ ਵਿਟਾਮਿਨ ਜਿਹੜੇ ਕਹਿ ਲਓ ਵੀ ਘਿਓ ਦੇ ਵਿੱਚ ਮਿਲ ਕੇ ਸਾਡੇ ਹਜ਼ਮ ਹੋਣੇ ਹੁੰਦੇ ਆ ਉਹ ਸਾਨੂੰ ਮਿਲ ਨਹੀਂ ਪਾਉਂਦੇ ਵਿਟਾਮਿਨ। ਸੋ ਲਿਪਿਡ ਸੋਲੂਬਲ ਵਿਟਾਮਿਨ ਜਿਵੇਂ ਏ ਵਿਟਾਮਿਨ ਹੋ ਗਿਆ, ਡੀ ਹੋ ਗਿਆ, ਈ ਵਿਟਾਮਿਨ ਅਤੇ ਕੇ,
ਇਹ ਅਜਿਹੇ ਵਿਟਾਮਿਨ ਆ ਜਿਨ੍ਹਾਂ ਨੇ ਘਿਓ ਤੇਲ ਦੇ ਨਾਲ ਮਿਕਸ ਹੋ ਕੇ ਸਾਡੇ ਸਰੀਰ 'ਚ ਜਜ਼ਬ ਹੋਣਾ ਹੁੰਦਾ, ਪਰ ਜਦੋਂ ਅਸੀਂ ਘਿਓ ਤੇਲ ਬਿਲਕੁਲ ਘੱਟ ਕਰ ਦਿੰਦੇ ਹਾਂ ਤਾਂ ਉਹਦੇ ਨਾਲ ਇਹ ਵਿਟਾਮਿਨ ਸੋਖੇ ਨਹੀਂ ਜਾਂਦੇ। ਸੋ ਵਧੀਆ ਰਹੂਗਾ ਜਦੋਂ ਵੀ ਤੁਸੀਂ ਭੋਜਨ ਲੈਂਦੇ ਆ, ਸਬਜ਼ੀ ਖਾਂਦੇ ਕੋਈ ਵੀ, ਇਹਦੇ ਵਿੱਚ ਇੱਕ ਚਮਚਾ ਦੇਸੀ ਘਿਓ ਦਾ ਮਿਲਾ ਲਓ। ਇਹਦੇ ਨਾਲ ਤੁਹਾਨੂੰ ਦੇਸੀ ਘਿਓ ਵਿਚਲੇ ਬੈਨੀਫਿਟਸ ਵੀ ਮਿਲਣਗੇ, ਸਗੋਂ ਦੇਸੀ ਘਿਓ ਸਾਡਾ ਭਾਰ ਘੱਟ ਕਰਦਾ ਏ, ਨਾ ਕਿ ਵੱਧ ਕਰਦਾ ਏ, ਅਤੇ ਇਹ ਕੋਲੈਸਟਰੋਲ ਨੂੰ ਵੀ ਘਟਾਉਂਦਾ ਏ। ਸੋ ਇਹਦੇ ਨਾਲ ਸਾਨੂੰ ਕੋਲੈਸਟਰੋਲ ਵੀ ਸਾਡਾ ਘਟੂਗਾ, ਦੇਸੀ ਘਿਓ ਵਿਚਲੇ ਬੈਨੀਫਿਟਸ ਵੀ ਮਿਲਣਗੇ, ਅਤੇ ਜਿਹੜੇ ਕਹਿ ਲਓ ਵੀ ਲਿਪਿਡ ਸੋਲੂਬਲ ਫੈਟ ਸੋਲੂਬਲ ਵਿਟਾਮਿਨ ਆ, ਜਿਵੇਂ ਵਿਟਾਮਿਨ ਏ ਹੋ ਗਿਆ, ਡੀ ਹੋ ਗਿਆ, ਈ ਅਤੇ ਕੇ, ਇਹ ਵਧੀਆ ਤਰੀਕੇ ਨਾਲ ਸਾਡੇ ਸਰੀਰ ਅੰਦਰ ਅਬਜ਼ੋਰਬ ਹੋ ਜਾਣਗੇ, ਸੌਖੇ ਜਾਣਗੇ। ਅਤੇ ਦੋਸਤੋ, ਬਾਕੀ ਕਈ ਲੋਕ ਜਿਨ੍ਹਾਂ ਨੇ ਪਤਲੇ ਹੋਣਾ ਹੁੰਦਾ ਉਹ ਉਬਲੀਆਂ ਸਬਜ਼ੀਆਂ ਖਾਂਦੇ ਆ ਖਾਸ ਕਰਕੇ, ਅਤੇ ਪਰ ਜਦੋਂ ਅਸੀਂ ਸਬਜ਼ੀਆਂ ਨੂੰ ਉਬਾਲਦੇ ਹਾਂ ਤਾਂ ਇਹਨਾਂ ਵਿਚਲੇ ਕਾਫੀ ਪੌਸ਼ਟਿਕ ਤੱਤੂ ਪਾਣੀ ਵਿੱਚ ਰਹਿ ਜਾਂਦੇ, ਜਿਹੜੇ ਅਸੀਂ ਪਾਣੀ ਨੂੰ ਸੁੱਟ ਦਿੰਦੇ ਹਾਂ। ਸੋ ਜਿਵੇਂ ਵਿਟਾਮਿਨ ਸੀ ਹੋ ਗਿਆ ਅਤੇ ਵਿਟਾਮਿਨ ਬੀ, ਇਹ ਅਸੀਂ ਪਾਣੀ ਵਿੱਚ ਜਦੋਂ ਸਬਜ਼ੀਆਂ ਨੂੰ ਉਬਾਲਦੇ ਹਾਂ ਸਾਰਾ ਵਿਟਾਮਿਨ ਜਿਹੜੇ ਹੋਰ ਵੀ ਪੌਸ਼ਟਿਕ ਤੱਤ ਪਾਣੀ ਵਿੱਚ ਆ ਜਾਂਦੇ ਆ। ਸੋ ਕਦੇ ਵੀ ਸਬਜ਼ੀਆਂ ਨੂੰ ਉਬਾਲ ਕੇ ਉਹਨਾਂ ਦਾ ਪਾਣੀ ਸੁੱਟਣਾ ਨਹੀਂ ਚਾਹੀਦਾ, ਸਗੋਂ ਸੂਪ ਦੇ ਤੌਰ 'ਤੇ ਇਹਨੂੰ ਪੀ ਸਕਦੇ ਹਾਂ ਜਾਂ ਤੁਸੀਂ ਇਹਨੂੰ ਆਟੇ ਵਿੱਚ ਗੁੰਨ ਸਕਦੇ ਹਾਂ ਤਾਂ ਜੋ ਸਬਜ਼ੀਆਂ ਵਿਚਲੇ ਜਿਹੜੇ ਪੌਸ਼ਟਿਕ ਤੱਤ ਆ ਉਹ ਤੁਹਾਡੇ ਸਰੀਰ 'ਚ ਜਾ ਸਕਣ, ਅਤੇ ਵਧੀਆ ਰਹੂਗਾ ਸਬਜ਼ੀਆਂ ਨੂੰ ਜੇ ਤੁਸੀਂ ਉਬਾਲੇ ਬਿਨਾਂ ਇਹਨਾਂ ਨੂੰ ਕਹਿ ਲਓ ਵੀ ਥੋੜ੍ਹੇ ਜਿਹੇ ਘਿਓ 'ਚ ਭੁੰਨ ਲਓ, ਮੱਖਣ 'ਚ ਭੁੰਨ ਲਓ, ਤਾਂ ਜੋ ਇਹਨਾਂ ਵਿਚਲੇ ਜਿਹੜੇ ਪੌਸ਼ਟਿਕ ਤੱਤ ਆ ਉਹ ਤੁਹਾਨੂੰ ਪੂਰੇ ਸਹੀ ਤਰੀਕੇ ਨਾਲ ਮਿਲ ਪਾਉਣ। ਦੋਸਤੋ, ਹੁਣ ਗੱਲ ਕਰਦੇ ਹਾਂ ਦਾਲਾਂ ਦੀ, ਚਨਿਆਂ ਦੀ, ਰਾਜਮਾਂ ਦੀ, ਕਾਲੇ ਚਨੇ ਹੋ ਗਏ। ਜਦੋਂ ਵੀ ਅਸੀਂ ਦਾਲਾਂ ਬਣਾਉਣੀਆਂ, ਰਾਜਮਾਂ ਬਣਾਉਣੇ, ਕਾਲੇ ਚਨੇ ਬਣਾਉਣੇ ਆ ਤਾਂ ਇਹਨਾਂ ਨੂੰ ਪਾਣੀ ਦੇ ਵਿੱਚ ਘੱਟੋ ਘੱਟ 2-2.5 ਘੰਟੇ ਵਾਸਤੇ ਭਿਉਂ ਕੇ ਰੱਖੋ। ਨਵੀਆਂ ਸਟੱਡੀਜ਼ ਜਿਹੜੀਆਂ ਇਹ ਦੱਸਦੀਆਂ ਕਿ ਦਾਲਾਂ, ਰਾਜਮਾਂ ਅਤੇ ਜਿਹੜੇ ਵੀ ਚਨੇ ਹੈਗੇ, ਲੈਗਿਊਮਸ ਹੈਗੇ ਆ, ਇਹਨਾਂ ਦੇ ਵਿੱਚ ਐਂਟੀ ਨਿਊਟ੍ਰੀਐਂਟਸ ਜਿਹੜੇ ਪਦਾਰਥ ਪਾਏ ਜਾਂਦੇ ਆ, ਭਾਵ ਜਿਹੜੇ ਸਾਡੇ ਕਹਿ ਲਓ ਵੀ ਪੌਸ਼ਟਿਕ ਤੱਤ ਅਸੀਂ ਦਾਲਾਂ ਤੋਂ ਲੈਣੇ ਹੁੰਦੇ ਆ ਉਹਨਾਂ ਨੂੰ ਰੋਕਦੇ ਆ, ਜਜ਼ਬ ਨਹੀਂ ਹੋਣ ਦਿੰਦੇ ਸਾਡੇ ਸਰੀਰ 'ਚ। ਸੋ ਇਹ ਜਿਹੜੇ ਪਦਾਰਥ ਦਾਲਾਂ 'ਚ ਪਾਏ ਜਾਂਦੇ, ਜਦੋਂ ਅਸੀਂ ਦਾਲਾਂ ਨੂੰ 2-2.5 ਘੰਟੇ ਲਈ ਭਿਉਂ ਕੇ ਰੱਖ ਦਿੰਦੇ ਹਾਂ ਤਾਂ ਉਦੋਂ ਇਹ ਸਾਰੇ ਜਿੰਨੇ ਵੀ ਐਂਟੀ ਨਿਊਟ੍ਰੀਐਂਟਸ ਪਦਾਰਥ ਆ ਇਹ ਸਾਰੇ ਬਾਹਰ ਨਿਕਲ ਆਉਂਦੇ, ਪਾਣੀ 'ਚ ਘੁਲ ਜਾਂਦੇ ਆ ਅਤੇ ਸਾਡੇ ਸਰੀਰ 'ਚ ਨਹੀਂ ਜਾ ਪਾਉਂਦੇ, ਅਤੇ ਦਾਲਾਂ ਵਿਚਲੇ ਜਿੰਨੇ ਵੀ ਪੌਸ਼ਟਿਕ ਤੱਤ ਉਹ ਸਾਨੂੰ ਸਹੀ ਮਾਤਰਾ 'ਚ ਮਿਲ ਪਾਉਂਦੇ ਆ। ਸੋ ਦਾਲਾਂ ਨੂੰ ਬਣਾਉਣ ਵੇਲੇ ਰਾਜਮਾਂ ਨੂੰ, ਚਿੱਟੇ ਚਨੇ ਹੋ ਗਏ, ਕਾਲੇ ਚਨੇ ਜਾਂ ਬੀਨਸ ਹੋ ਗਏ, ਇਹਨਾਂ ਨੂੰ ਬਣਾਉਣ ਵੇਲੇ ਹਮੇਸ਼ਾ 2-2.5 ਘੰਟੇ ਵਾਸਤੇ ਪਾਣੀ ਵਿੱਚ ਜ਼ਰੂਰ ਭਿਉਂ ਕੇ ਰੱਖੋ। ਅਤੇ ਦੋਸਤੋ, ਟਮਾਟਰ ਮੈਂ ਤੁਹਾਨੂੰ ਵੀਡੀਓ ਦੇ ਸ਼ੁਰੂ 'ਚ ਵੀ ਦੱਸਿਆ ਹੈ ਕਿ ਇਹਨੂੰ ਹਮੇਸ਼ਾ ਪਕਾ ਕੇ ਹੀ ਖਾਓ ਤਾਂ ਜੋ ਇਹਦੇ ਵਿਚਲਾ ਜਿਹੜਾ ਲਾਈਕੋਪੀਨ ਜਿਹੜਾ ਸਾਡਾ ਸਿਹਤ ਵਾਸਤੇ ਐਂਟੀ ਆਕਸੀਡੈਂਟ ਬਹੁਤ ਫਾਇਦੇ ਰੱਖਦਾ ਉਹ ਸਾਨੂੰ ਵਧੀਆ ਤਰੀਕੇ ਨਾਲ ਅਬਜ਼ੋਰਬ ਹੋ ਜਾਏ ਸਾਡੇ ਸਰੀਰ 'ਚ, ਅਤੇ ਨਾਲੇ ਕੱਚਾ ਟਮਾਟਰ ਖਾਣ ਨਾਲ ਸਾਨੂੰ ਐਸਿਡਿਟੀ ਦੀ ਪਰੇਸ਼ਾਨੀ ਅਤੇ ਪਾਚਨ ਕਿਰਿਆ ਰਿਲੇਟਡ ਹੋਰ ਵੀ ਪਰੇਸ਼ਾਨੀਆਂ ਹੋ ਸਕਦੀਆਂ। ਸੋ ਟਮਾਟਰ ਹਮੇਸ਼ਾ ਪਕਾ ਕੇ ਹੀ ਖਾਣਾ ਚਾਹੀਦਾ। ਸੋ ਦੋਸਤੋ, ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਅੱਗੇ ਪਹੁੰਚਾਇਓ ਇਸ ਵੀਡੀਓ ਨੂੰ ਸ਼ੇਅਰ ਕਰਕੇ। ਸ਼ੇਅਰ ਮੈਂ ਵਾਰ ਵਾਰ ਤੁਹਾਨੂੰ ਤਾਂ ਕਹਿੰਦਾ ਕਿਉਂਕਿ ਇਹਦੇ ਨਾਲ ਵੱਧ ਤੋਂ ਵੱਧ ਲੋਕਾਂ ਤੱਕ ਜਿਹੜਾ ਕੰਟੈਂਟ ਆ ਉਹ ਚਲਾ ਜਾਂਦਾ ਏ ਅੱਗੇ। ਸੋ ਇਹ ਵੀਡੀਓ ਬਣਾਉਣ ਦਾ ਫਾਇਦਾ ਤਾਂ ਹੀ ਆ ਜੇ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਿਹੜੀ ਜਾਣਕਾਰੀ ਆ, ਇਹ ਜਿਹੜੀ ਸਾਇੰਟੀਫਿਕ ਬੇਸਿਸ ਸਟੱਡੀ ਤੁਹਾਨੂੰ ਦੱਸ ਰਹੇ, ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ ਅਤੇ ਵੱਧ ਤੋਂ ਵੱਧ ਭੈਣ ਭਰਾ ਇਸ ਜਾਣਕਾਰੀ ਦਾ ਲਾਭ ਲੈ ਸਕਣ। ਸੋ ਆ ਵੀਡੀਓ ਨੂੰ ਵੇਖ ਕੇ ਹੀ ਨਾ ਛੱਡ ਦਿਓ, ਇਹਨੂੰ ਸ਼ੇਅਰ ਜ਼ਰੂਰ ਅੱਗੇ ਕਰਿਓ ਅਤੇ ਆਪਣਾ ਪੇਜ ਵੀ ਫੋਲੋ ਕਰ ਲਿਓ ਤਾਂ ਜੋ ਆਉਣ ਵਾਲੀਆਂ ਜਿਹੜੀਆਂ ਮੈਂ ਅੱਗੇ ਵੀਡੀਓਜ਼ ਬਣਾਊਂਗਾ ਸਿਹਤ ਨੂੰ ਲੈ ਕੇ ਉਹ ਤੁਹਾਡੇ ਤੱਕ ਆਸਾਨੀ ਨਾਲ ਅਤੇ ਸੌਖੇ ਤਰੀਕੇ ਨਾਲ ਪਹੁੰਚ ਜਾਣ। ਸੋ ਇਜਾਜ਼ਤ ਦਿਓ, ਧੰਨਵਾਦ।